सब्सक्राइब करो पंजाबी रियल टीवी। पहली नप दो। नप दो। हेलो जी, माय नेम इज मिसिंग एंड शी इज दिलप्रीत कौर। सशिकाल। सो गाइस, सो ही स्टार्टिंग द। किसी बोले नहीं सशिकाल। ओ सशिकाल गाइस। सो गाइस स्टार्टिंग द तुसी एक वीडियो देखी है ते ए वीडियो देख के। हां जी देखी होनी है। हां जी बिल्कुल सही। सो ए वीडियो देख के यार असि बहुत हैरान है कि असल में ये चीज है कि होया कि एदा है ना। मतलब ये जान ले असि एक और वीडियो लेके आए हैं जेडी ਤੁਹਾਡੇ ਨਾਲ ਅੱਜ ਦੇਖਾਂਗੇ ਤੇ ਮੈਕਾ ਦੀ ਵੀਡੀਓ ਹੈ ਜੋ ਕਿ ਸਾਊਦੀ ਅਰੇਬੀਆ ਵਿੱਚ ਹੈ ਠੀਕ ਹੈ ਜੀ ਜੋ ਇੱਕ ਮੁਸਲਿਮ ਕਮਿਊਨਿਟੀ ਦਾ ਬਹੁਤ ਹੀ ਇੰਪੋਰਟੈਂਟ ਇੱਕ ਸਥਾਨ ਹੈ ਜਿੱਥੇ ਉਹ ਜਾ ਕੇ ਆਪਣੇ ਇਹ ਰੱਬ ਦੀ ਇਬਾਦਤ ਕਰਦੇ ਆ ਹਜ ਕਰਦੇ ਆ ਰੱਬ ਨੂੰ ਯਾਦ ਕਰਦੇ ਆ ਆਪਣੇ ਗੁਨਾਹ ਕਬੂਲ ਕਰਦੇ ਆ ਤੇ ਉਹਨਾਂ ਗੁਨਾਹਾਂ ਦਾ ਪਛਤਾਵਾ ਕਰਦੇ ਆ ਤੇ ਅੱਗੇ ਤੋਂ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਦੇ ਆ ਹਾਂਜੀ ਬਟ ਉੱਥੇ ਰੀਸੈਂਟਲੀ ਇੱਕ 7-10 ਜਨਵਰੀ ਦੀ ਗੱਲ ਹੈ ਰੀਸੈਂਟਲੀ ਜੋ ਇਹ ਵਾਕਿਆ ਹੋਇਆ ਕਿ ਬਹੁਤ ਸਾਰੇ ਕੋਕਰੋਚਸ ਉੱਥੇ ਆ ਰਹੇ ਹੈ ਅਤੇ ਇਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ ਹੈ ਨਾ ਪੂਰੇ ਸੋਸ਼ਲ ਮੀਡੀਆ ਦੇ ਕਿ ਸਾਨੂੰ ਹੁਣ ਦੇਖਣਾ ਪੈਣਾ ਹੀ ਹੈ ਕਿ ਅਸਲ ਵਿੱਚ ਇਹ ਚੀਜ਼ ਹੈ ਕੀ ਹੈ ਨਾ ਜੀ ਇਹ ਮਤਲਬ ਮੈਂ ਬਹੁਤ ਜ਼ਿਆਦਾ ਐਕਸਾਈਟਮੈਂਟ 'ਚ ਹਾਂ ਵੀ ਹੈ ਕੀ ਚੀਜ਼ ਇਹ ਕਈਆਂ ਨੂੰ ਕੋਈ ਭੁਲੇਖੇ ਵੀ ਹੈ ਕਈਆਂ ਨੂੰ ਵਹਿਮ ਵੀ ਹੈ ਕਈਆਂ ਨੂੰ ਕੋਈ ਭੁਲੇਖੇ ਵੀ ਹੈ ਕਈਆਂ ਨੂੰ ਵਹਿਮ ਵੀ ਹੈ ਸੋ ਉਹ ਚੀਜ਼ਾਂ ਵੀ ਤੁਹਾਨੂੰ ਇਸ ਵੀਡੀਓ ਵਿੱਚ ਇਸ ਵੀਡੀਓ ਨੂੰ ਦੇਖ ਕੇ ਕਲੀਅਰ ਹੋ ਜਾਣਗੀਆਂ ਸੋ ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਦੇ ਹਾਂ ਹੇਅਰ ਵੀ ਗੋ ਅਸਲਾਮ ਅਲੈਕੁਮ ਨਾਜ਼ਰੀਨ ਆਪਕੋ ਬੜੀ ਖਬਰ ਸੇ ਅਗਾਹ ਕਰਦੇ ਹਾਂ ਕਿ ਹਰਮ ਸ਼ਰੀਫ ਮੇਂ ਕਾਲੇ ਜਿਗਰੋਂ ਕੀ ਜਲਗਾਹ ਨੇ ਆਵਾਮ ਕੋ ਮੁਸ਼ਕਿਲਾਤ ਮੇਂ ਡਾਲ ਦਿਆ ਮੱਕਾ ਮੁਕਰਮਾ ਸ਼ਰੀਫ ਮੇਂ ਅਚਾਨਕ ਕਾਲੇ ਕੀੜੇ ਮਕੌੜੇ ਪੈਦਾ ਹੋ ਗਏ जिलगार ने अवाम के लिए मुश्किलात पैदा कर दी जिसकी वीडियो इंटरनेट पर खूब वायरल हो रही है जबकि इंतजामिया ने हरम शरीफ समेत पूरे शहर में इनके खात्मे के लिए पूरे शहर में आए करना शुरू कर दिया है नाजरीन ये अल्लाह ताला का इजाब भी हो सकता है तफसीलात के मुताबिक मक्का मुकरमा में म्यूनिसिपैलिटी ने हरम शरीफ समेत शहरों में जिंगरों ट्रेडियों के खात्मे के लिए जरासीम कश दवायात का स्प्रे करना शुरू कर दिया जबकि मस्जिद हराम के जायरीन को जिंगरों से नजात दिलाने के लिए 138 अफराद पर मुश्तमिल 22 टीमें तैनात कर दी गई 138 बंदे और इन्हें 11 मशीनें भी दी गई हैं नाज़रीन अब्दुल वहाब सर्वेयर ने बताया है कि हफ्ते की रात मस्जिद में दुआ कर रहा था कि अचानक हर जगह कीड़ों ने हमला कर दिया मस्जिद में ना सिर्फ गाड़ियों पर बल्कि काबा के इर्द गिर्द भी कीड़े ही कीड़े नजर आ रहे थे मैंने अपनी जिंदगी मक्का में गुजारी है लेकिन ऐसा नजारा पहले कभी नहीं देखा नाज़रीन ये खुदा ताला का अजाब भी हो सकता है जबकि ऐसे कई अजाब राइट साइड वाले कॉकरोच आ सकते हैं WFF के साइंसी मशीर डॉक्टर जैकी जोट का कहना था कि ये पहला मौका है क्योंकि मैंने पहले कभी ऐसे कीड़ों को इतनी बड़ी तादाद में नहीं देखा जबकि नाज़रीन दूसरी जानब मस्जिद हरम की इंतजामिया ने हरम शरीफ के ज़ायरीन को मच्छरों और मुख्तलिफ किस्म के कीड़ों से बचाने के लिए 24 घंटे कीड़े मार अदवायात के स्प्रे का बंदोबस्त किया है और इसके लिए निज़ामुल औक़ात मुकर्रर किए गए हैं ताकि ज़ायरीन को किसी किस्म का नुकसान न हो जबकि नाज़रीन मक्का मुकर्रमा म्यूनिसिपैलिटी ने हरम शरीफ समेत शहर में कीड़ों के खात्मे के लिए जरासीम कश दवा का स्प्रे भी किया है जबकि नाज़रीन मस्जिद हरम के ज़ायरीन को कीड़े मकोड़ों से निजात के लिए 138 अफराद पर मुश्तमिल 22 टीमें तैनात की गई हैं और इन्हें 111 मशीनें भी दी गई हैं ताकि ज़ायरीन को किसी किस्म का नुकसान ना हो बंदे ऊपर चढ़े हुए हैं यार कमाल है मनाज़र हकीकत है और आप इस खबर को झुठला नहीं सकते जैसा कि आपने स्क्रीन पर देखा वाकया 10 जनवरी 2019 को मक्का मुकर्रमा में पेश आया या अल्लाह पाक हमें अपने अज़ाब से बचा हम पर रहम अभी भी वक्त है कि अल्लाह से तौबा करो नमाज कायम करो ये मौका इंसान को इबरत हासिल करने का है इस खबर को लेकर मेरे गाइस हां नीचे कमेंट में जरूर करें हमारे चैनल सब्सक्राइब करें आपको लेटेस्ट अपडेट्स मिलते रहेंगे हो हे गाइस सो ये सी आज की एक वीडियो देखा जाए तो यह एक संजीदा टॉपिक भी है क्योंकि इन्नी वड्डी तादाद इन्नी वड्डी गिनती दे विच कदे भी आपां एक जगह ते एडे इह कॉकरोचस ते कालियां टिड्डियां नहीं देखियां हां जी एदां आ रहे है ना जिदां ਪਤਾ ਨਹੀਂ ਇਹਨੇ ਇਹਨੇ ਤਾਂ ਮੈਂ ਸੋਚ ਵੀ ਨਹੀਂ ਸੀ ਕਹਿੰਦੇ ਸਾਰੇ ਸ਼ਹਿਰ 'ਚ ਆਏ ਆ ਇਕੱਲੇ ਮਸਜਿਦ ਵਿੱਚ ਨਹੀਂ ਆਏ ਆ ਹਾਂ
लाइक जिमें एक पब्लिक प्रॉपर्टी है, लाइक जिमें मान लो जां एक धार्मिक स्थान है ना, जिमें कह रहे पूरे शहर में भी आ गए, ये चीज़ पॉसीबल किदा हो सकती? बिकॉज लाइक जिमें आप आए कह सकते हैं जिमें आप शहर में एक गंदे नाले के टोभे होंगे है ना, गंदा नाला होंगे जिथे सीवरेज का सारा पानी जाता है, भी जेकर वो खाली जगह कित जंगल टाइप में ये होंगे तो आप मानते भी उत्थे ये चीज पैदा हो गई है ना, इन ज्यादा दी है भी हां चल आप ओथे ओथे आ गए होंगे है ना, बट एक धार्मिक स्थान ते हां जी मस्जिद तो आ ही नहीं सकते क्योंकि ओथे सफाई हुंदी हुंदी होएगी या क्योंकि हर रोज मतलब सफाइयां तो हुंदी ही है, सफाइयां हुंदियां बिल्कुल। एंड पता नहीं यार ये की कुदरत दा एक अजूबा है, कुदरत दा खेल है जां फिर एक कोई साइन देने दी कोशिश कीती गई है, कीती गई है है ना, भी आगे जाके पता नहीं कुछ की होना है। हां जी तुसी सोचो भी है ना ਵੀ ਤੁਹਾਡੇ ਕੋਲ ਕੀ ਗਲਤੀ ਹੋ ਗਈ ਹੈ, ਵੀ ਕੋਈ ਸਾਈਨ ਦੇਣ ਦੀ ਕੋਸ਼ਿਸ਼ ਕੀਤੀ ਹੈ ਰੱਬ ਪਰਮਾਤਮਾ ਨੇ, ਵੀ ਤੁਸੀਂ ਦੇਖੋ ਵੀ ਚਲੋ ਇਹ ਤਾਂ ਮੈਨੂੰ ਅਜੂਬਾ ਹੀ ਲੱਗ ਰਿਹਾ, ਬਾਕੀ ਤਾਂ ਇੰਨੇ ਮੈਨੂੰ ਤਾਂ ਪਰਮਾਤਮਾ ਲਈ ਲੱਗ ਰਿਹਾ, ਇੰਨੇ ਤੱਕ ਦੀ ਕੋਕਰੇਚ ਅੱਜ ਤੱਕ ਨਹੀਂ ਵੇਖੇ ਜਿਹੜੇ ਕਹਿ ਰਹੇ ਬਾਰ ਇੰਨੇ ਇਕੱਠੇ ਹੋਏ ਹੋਏ ਆ ਉੱਡਣ ਵਾਲੇ, ਕੱਲ੍ਹ ਮਸਤੀ ਦੇ ਜੀ ਆਏ ਇੰਨੇ ਜਿਹੜੇ ਦਿਖਾ ਰਹੇ ਆ ਤੇ ਉਹੀ ਇੰਨੇ ਜ਼ਿਆਦਾ ਵੀਡੀਓ ਸਿਰਫ ਅਜੇ ਇਹੀ ਵਾਇਰਲ ਹੋਈ ਹੈ ਜੋ ਆਪਾਂ ਮੱਕਾ ਦੇ ਵਿੱਚ ਦੇਖੀ ਹੈ ਤੇ, ਬਟ ਕਹਿ ਰਹੇ ਆ ਵੀ ਸਾਰੇ ਸ਼ਹਿਰ ਵਿੱਚ ਇਹ ਹੋਇਆ ਤੇ 138 ਬੰਦੇ 22 ਟੀਮਾਂ ਤੇ 111 ਮਸ਼ੀਨਾਂ ਮਤਲਬ ਜਿਨ੍ਹਾਂ ਨਾਲ ਇਹ ਇਹਨਾਂ ਇਨਸੈਕਟਸ ਦੇ ਉੱਪਰ ਸਪਰੇ ਕਰਦੇ ਹੋਣੇ ਤੇ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਜੀ, ਇੰਨੀਆਂ ਮਸ਼ੀਨਾਂ ਆਈਆਂ ਮਤਲਬ ਇਹ ਮਤਲਬ ਬਹੁਤ ਜ਼ਿਆਦਾ ਗਿਣਤੀ ਵਿੱਚ ਆਉਣੀ ਹੈ। ਹਾਂਜੀ ਇਹਦਾ ਮਤਲਬ ਵੀ ਮਸ਼ੀਨਾਂ ਆਈਆਂ ਤਾਂ ਹੋਣੀ ਹੈ ਜ਼ਿਆਦਾ, ਸਹੀ ਗੱਲ ਹੈ, ਇਹ ਹੈਰਾਨਗੀ ਜੀ ਹੋਈ ਇਹਦੀ, ਇੱਕ ਮੇਰਾ ਕੀ ਹੋ ਗਿਆ ਸੋਚਣ ਤੇ ਮਜਬੂਰ ਹੋ ਚੁੱਕੇ ਹਾਂ ਗਾਈਜ਼, ਮਤਲਬ ਇਹ ਅਜੂਬਾ ਹੋ ਕਿਵੇਂ ਗਿਆ, ਮਤਲਬ ਚਲੋ ਜਿਵੇਂ ਉਹੀ ਗੱਲ ਆ ਗਈ ਨਾ ਵੀ ਆਪਾਂ ਸੋਚਦੇ ਹਾਂ ਜੇ ਕਿਤੇ ਕੋਈ ਟੋਭ ਹੈ ਕਿਤੇ ਕੋਈ ਕੋਈ ਜਿਵੇਂ ਕਹਿੰਦੇ ਨਾ ਗੰਦੇ ਨਾਲੇ ਦਾ ਪਾਣੀ ਹੁੰਦਾ ਸੀਵਰੇਜ ਦਾ ਪਾਣੀ ਹੁੰਦਾ ਉੱਥੇ ਕਾਕਰੋਚਸ ਜ਼ਿਆਦਾ ਹੁੰਦੇ ਆ, ਬਟ ਇੱਕ ਇਹੋ ਜਿਹੇ ਸਥਾਨ 'ਤੇ ਜਿੱਥੇ ਸਫਾਈ ਤਾਂ ਹੁੰਦੀ ਹੀ ਹੈ ਬਟ ਇੱਕ ਧਾਰਮਿਕ ਸਥਾਨ ਹੈ ਨਾ ਅਤੇ ਉੱਥੇ ਇਹ ਚੀਜ਼ ਹੋਣੀ, ਪਤਾ ਨਹੀਂ ਇਹ ਕੀ ਕੀ ਸਾਈਨ ਹੋ ਸਕਦਾ ਰੱਬ ਦਾ ਅੱਲਾ ਦਾ ਪਰਮਾਤਮਾ ਦਾ ਕੀ ਕਹਿਣਾ ਚਾਹੁੰਦੇ ਆ ਉਹ ਇਸ ਦੇ ਜ਼ਰੀਏ, ਜਾਂ ਫਿਰ ਇਹ ਵਾਕਈ ਜਾਂ ਵੈਸੇ ਹੀ ਇਹ ਇੱਕ ਬਾਏ ਨੇਚਰ ਜਾਂ ਕਹਿ ਲਓ ਵੀ ਜਿਵੇਂ ਬਾਏ ਐਕਸੀਡੈਂਟਲ ਜਿਵੇਂ ਕੁਛ ਇੱਦਾਂ ਕੋਈ ਭਾਣਾ ਵਰਤ ਗਿਆ ਅਤੇ ਇਹ ਚੀਜ਼ ਉੱਥੇ ਪਹੁੰਚ ਗਈ, ਦੋਨੋਂ ਪਹਿਲੂ ਹੋ ਸਕਦੇ ਨਾ ਕਿਉਂਕਿ ਸਿੱਕੇ ਦੇ ਦੋਨੋਂ ਪਹਿਲੂ ਹੁੰਦੇ ਆ, ਆਪਾਂ ਦੋਨਾਂ ਤਰੀਕਿਆਂ ਨਾਲ ਦੋਨਾਂ ਨਜ਼ਰੀਆਂ ਨਾਲ ਦੇਖ ਸਕਦੇ ਹਾਂ ਕਿ ਇਹ ਇੱਕ ਨਜ਼ਰੀਆ ਤਾਂ ਇਹੀ ਹੋ ਗਿਆ ਕਿ ਇਹ ਬਾਏ ਮਿਸਟੇਕ ਕਿਸੇ ਦੀ ਮਿਸਟੇਕ ਦੇ ਨਾਲ ਵੀ ਕਿਤੋਂ ਕੋਈ ਗੇਟ ਖੁੱਲ੍ਹ ਗਿਆ ਅਤੇ ਉੱਥੋਂ ਜਿਵੇਂ ਸਾਰੇ ਇਹ ਆ ਗਏ ਕੋਕਰੋਚਸ ਹੈ ਨਾ। ਹਾਂਜੀ ਇੱਕ ਨਜ਼ਰੀਆ ਇਹ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬੋਲੋ ਜੀ, ਮਤਲਬ ਇੰਨੇ ਸ਼ਹਿਰ ਵਿੱਚ ਭਰ ਗਏ ਮਤਲਬ ਕੀ ਸਮਝ ਤੋਂ ਬਾਹਰ ਆ ਨਾ, ਹਾਂਜੀ ਸਮਝ ਤੋਂ ਬਾਹਰ ਹੈ, ਇੰਨੇ ਜ਼ਿਆਦਾ ਕਿੱਥੋਂ ਆ ਗਏ, ਮੈਂ ਤਾਂ ਕੋਕਰੋਚ ਦੇਖਦੀ ਜ਼ਰੂਰ ਹਾਂ, ਉੱਡਣ ਵਾਲਾ ਤਾਂ ਮਸਾਂ ਹੀ ਇੱਕ ਹੀ ਹੁੰਦਾ ਜਾ, ਬਟ ਓਨੈਸਟਲੀ ਮੈਨੂੰ ਕੋਕਰੋਚ ਬਿਲਕੁਲ ਪਸੰਦ ਨਹੀਂ, ਬੰਦਾ ਸ਼ੇਰ ਦੇ ਸਾਹਮਣੇ ਸ਼ੇਰ ਦਾ ਮੁਕਾਬਲਾ ਕਰ ਰੂ ਪਰ ਕੋਕਰੋਚ ਕੋਕਰੋਚ ਤੋਂ ਬਹੁਤ ਡਰ ਲੱਗਦਾ। ਸੋ ਦੂਜਾ ਨਜ਼ਰੀਆ ਗਾਈਜ਼ ਇਹ ਹੈ ਕਿ ਇਹ ਇੱਕ ਖੁਦਾ ਦੇ ਵੱਲੋਂ ਅੱਲਾ ਦੇ ਵੱਲੋਂ ਇੱਕ ਸਾਈਨ ਦਿੱਤਾ ਗਿਆ ਕਿ ਇਨ ਫਿਊਚਰ ਵਿੱਚ ਕੋਈ ਜਾਂ ਤਾਂ ਕੋਈ ਵੱਡਾ ਕੁਛ ਕਾਰਨਾਮਾ ਹੋਣ ਵਾਲਾ ਹੈ ਉਹਦਾ, ਜਿਵੇਂ ਕਹਿੰਦੇ ਹੁੰਦੇ ਆ ਨਾ ਉਹਦਾ ਇੱਕ ਸਾਈਨ ਹੈ, ਜਾਂ ਫਿਰ ਕਹਿ ਰਹੇ ਆ ਕੋਈ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਨਾ, ਜਾਂ ਗਾਈਜ਼ ਤੁਸੀਂ ਪਲੀਜ਼ ਯਾਰ ਆਪਦੇ ਆਪਦੇ ਖੁਦਾ ਨੂੰ ਯਾਦ ਕਰੋ, ਨਮਾਜ਼ ਪੜ੍ਹਿਆ ਕਰੋ ਜਿਵੇਂ ਇਸ ਵੀਡੀਓ ਵਿੱਚ ਵੀ ਇਹਨਾਂ ਨੇ ਕਿਹਾ ਹੈ ਨਾ, ਨਮਾਜ਼ ਪੜ੍ਹੋ ਖੁਦਾ ਦੀ ਇਬਾਦਤ ਕਰੋ ਅਤੇ ਗੰਦੇ ਕੰਮ ਛੱਡ ਦਿਓ ਗਲਤ ਕੰਮ ਛੱਡ ਦਿਓ, ਠੀਕ ਹੈ ਜੀ। ਸੋ ਬਾਕੀ ਤੁਹਾਡਾ ਕੀ ਕਹਿਣਾ ਯਾਰ ਇਸ ਪੂਰੀ ਸਿਚੁਏਸ਼ਨ 'ਤੇ, ਤੁਹਾਡੀ ਕੀ ਓਪੀਨੀਅਨ ਹੈ ਉਹ ਨੀਚੇ ਕਮੈਂਟ ਕਰਕੇ ਸਾਨੂੰ ਦੱਸੋ। ਤੁਹਾਡੀ ਗੱਲ ਬਿਲਕੁਲ ਸਹੀ ਹੈ, ਯੈਸ ਹਾਂਜੀ ਪਾਠ ਪੂਜਾ ਕਰੋ ਤੇ ਮਤਲਬ ਨਮਾਜ਼ ਪੜ੍ਹੋ ਪੜ੍ਹੋ ਯਾਰ, ਹਾਂਜੀ ਤਾਂ ਜੋ ਮਤਲਬ ਪਰਮਾਤਮਾ ਯਾਦ ਰੱਖੋ ਹਮੇਸ਼ਾ ਹੀ ਇਹ ਜਿਹੀ ਚੀਜ਼ਾਂ ਤੋਂ ਬਚੇ ਰਹੋ। ਸਹੀ ਗੱਲ ਹੈ ਯਾਰ, ਕਿਉਂਕਿ ਜਿਵੇਂ ਆਪਾਂ ਪਹਿਲਾਂ ਵੀ ਦੋ ਤਿੰਨ ਵੀਡੀਓਜ਼ ਦੇਖੀਆਂ ਸੀ ਨਾ ਜਿਹਦੇ ਵਿੱਚ ਆਪਾਂ ਦੇਖਿਆ ਸੀ ਇਲੂਮੀਨਾਟੀ ਕੀ ਹੈ ਹੈ ਨਾ, ਦਜਾਲ ਦਾ ਸਲੇਅਰ ਜੋ ਆਪਾਂ ਇੱਕ ਟੀਜ਼ਰ ਰਿਐਕਸ਼ਨ ਕੀਤਾ ਸੀ, ਪਤਾ ਇਸ ਤੋਂ ਬਾਅਦ ਉਹਦੇ 'ਚ ਕਿਉਂਕਿ ਕਮੈਂਟ ਲੋਕਾਂ ਨੇ ਕੀਤੇ ਸੀ ਕਹਿੰਦੇ ਵੀ ਜਿਵੇਂ ਨਾ ਵੀ ਇੱਕ ਸ਼ੈਤਾਨ ਦੇ ਆਉਣ ਦਾ ਸਾਈਨ ਹੋ ਸਕਦਾ ਹੈ ਨਾ, ਮਤਲਬ ਉਹ ਕਹਿੰਦੇ ਵੀ ਸੀ ਸਾਊਦੀ ਅਰੇਬੀਆ ਵਿੱਚ ਹੀ ਕਹਿੰਦੇ ਜ਼ਿਆਦਾ ਚੀਜ਼ ਇਹ ਪ੍ਰਭਾਵਿਤ ਹੋਏਗੀ ਹੈ ਨਾ। ਹਾਂਜੀ ਤੇ ਹੁਣ ਗਾਈਜ਼ ਪਤਾ ਨਹੀਂ ਕੀ ਹੈ ਹੁਣ ਸਮੇਂ ਤੋਂ ਬਾਹਰ ਆ ਵੀ ਜੇ ਉਹ ਕਿਉਂਕਿ ਮੇਰੇ ਦਿਮਾਗ 'ਚ ਉਹ ਚੀਜ਼ਾਂ ਘੁੰਮ ਰਹੀਆਂ ਤੇ ਕਿਤੇ ਉਹ ਸਾਈਨ ਤਾਂ ਨਹੀਂ ਇੱਦਾਂ ਤੁਹਾਡੀ ਗੱਲ ਨਹੀਂ ਹੈ ਹੈ ਨਾ, ਤੁਹਾਡੀਆਂ ਗੱਲਾਂ ਹੀ ਹੈ ਉਹੀ, ਆਪਾਂ ਡਰਾ ਤਾਂ ਨਹੀਂ ਰਹੇ ਕਿਤੇ, ਮੈਨੂੰ ਲੱਗਦਾ ਮੈਂ ਤੁਸੀਂ ਡਰਾ ਰਹੇ ਹੋ। ਨਹੀਂ ਨਹੀਂ ਗਾਈਸ ਬਾਕੀ ਕੁਛ ਨਹੀਂ ਕਹਿ ਸਕਦੇ ਗਾਈਸ, ਜੇਕਰ ਤੁਹਾਨੂੰ ਕੁਛ ਪਤਾ ਹੈ ਇਸ ਬਾਰੇ ਤਾਂ ਸਾਨੂੰ ਨੀਚੇ ਕਮੈਂਟ ਕਰਕੇ ਦੱਸੋ, ਜੇ ਪਰਮਾਤਮਾ ਨਾਲ ਅੱਲਾ ਨਾਲ ਹੈ ਬਸ ਹੋਰ
ਟੈਨਸ਼ਨ ਲੈਣ ਦੀ ਲੋੜ ਨਹੀਂ। ਨਮਾਜ਼ ਪੜ੍ਹੋ, ਇਹ ਚੰਗਾ ਮਤਲਬ ਤੁਸੀਂ ਵੱਧ ਤੋਂ ਵੱਧ ਚਲੋ ਪੜ੍ਹੋਂਗੇ, ਪਾਠ ਕਰੋਂਗੇ, ਨਮਾਜ਼ ਪੜ੍ਹੋਂਗੇ। ਯਾ ਨਮਾਜ਼ ਨੋਟ ਨਮਾਜ਼। ਠੀਕ ਹੈ, ਤੁਸੀਂ ਬੋਲੋ। ਇਹ ਉਰਦੂ ਇੱਕ ਬੜੀ ਹੀ ਤਹਿਜ਼ੀਬ ਵਾਲੀ ਲੈਂਗੁਏਜ ਹੈ, ਮੈਨੂੰ ਇਸੇ ਕਰਕੇ ਬਹੁਤ ਪਸੰਦ ਹੈ। ਹਾਂਜੀ, ਤੁਸੀਂ ਮਤਲਬ ਪਰਮਾਤਮਾ ਦਾ ਨਾਮ ਲਓਗੇ, ਅੱਲਾ ਦਾ ਨਾਮ ਲਓਗੇ, ਮੈਂ ਇਹੀ ਕਹਿ ਸਕਦੀ ਹਾਂ। ਬਾਕੀ ਮੈਂ ਮਤਲਬ ਕਈ ਵਾਰ ਗਲਤ ਬੋਲ ਦਿੰਦੀ ਹਾਂ। ਹਾਂਜੀ, ਬਟ ਕੋਈ ਗੱਲ ਨਹੀਂ, ਤੁਹਾਡੇ ਬੱਚੇ ਹੈ, ਮਾਫ਼ ਕਰ ਦਿਓ। ਹਾਂਜੀ, ਠੀਕ ਹੈ, ਤੁਹਾਡੇ ਛੋਟੇ ਭਾਈ ਹੈ, ਵੱਡੇ ਭਰਾ ਵੀ ਹੋਣਗੇ ਕਿਸੇ ਦੇ। ਅਸੀਂ ਭੈਣ ਭਰਾ, ਅਸੀਂ ਭੈਣ ਭਰਾ ਨਹੀਂ, ਅਸੀਂ ਨਹੀਂ, ਅਸੀਂ ਹਸਬੰਡ ਵਾਈਫ ਹੈ। ਬਟ ਹਰ ਯੂ ਨਹੀਂ ਨਹੀਂ ਉਹਨਾਂ ਦੇ। ਗਾਇਸ, ਸੋ ਇਸ ਅੱਜ ਦੀ ਵੀਡੀਓ ਉਸੋ ਤਾਂ ਤੁਹਾਨੂੰ ਸ਼ੋਕਿੰਗ ਜ਼ਰੂਰ ਲੱਗੀ ਹੋਏਗੀ, ਅਤੇ ਨੀਚੇ ਕਮੈਂਟ ਕਰਕੇ ਜ਼ਰੂਰ ਦੱਸੋ ਜੇਕਰ ਤੁਹਾਨੂੰ ਕੁਛ ਪਤਾ, ਜੇ ਇਹਦੇ ਰੈਫਰੈਂਸ ਨਾਲ ਰਿਲੇਟਡ ਕੋਈ ਹੋਰ ਵੀਡੀਓ ਹੋਵੇ ਸਾਨੂੰ ਦੱਸੋ, ਤਾਂ ਜੋ ਇਹ ਜਿਹੜੀ ਇੱਕ ਗੁੰਝਲਦਾਰ ਜੀ ਸਿਚੁਏਸ਼ਨ ਬਣੀ ਹੋਈ ਹੈ ਇਹਨੂੰ ਪਤਾ ਲੱਗ ਸਕੇ ਕਿ ਇਹ ਚੀਜ਼ ਕਿਉਂ ਹੋਈ ਹੈ, ਹੈ ਨਾ। ਬਾਕੀ ਇਹ ਜਿਹੜੀਆਂ ਟੀਮਸ ਉੱਥੇ ਕਬਾਈ ਟੀਮਸ ਦੱਸੀਆਂ, ਇਹਨਾਂ ਨੂੰ ਕੰਮ ਕਰ ਹੀ ਰਹੀਆਂ, ਹੋਪ ਸੋ ਜਲਦੀ ਪਤਾ ਲੱਗ ਜੂਗਾ ਕਿ ਇਹ ਸਾਰੀ ਸਿਚੁਏਸ਼ਨਸ ਕਿਉਂ ਹੋਈ ਹੈ। ਅਤੇ ਬਾਕੀ ਸਾਡੀਆਂ ਇੱਦਾਂ ਹੀ ਵੀਡੀਓਜ਼ ਦੇਖਦੇ ਰਹੋ, ਅਤੇ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਅਤੇ ਬੈੱਲ ਆਈਕਨ ਵੀ ਪ੍ਰੈਸ ਕਰ ਲਿਓ, ਅਤੇ ਅਸੀਂ ਮਿਲਾਂਗੇ ਤੁਹਾਨੂੰ ਕਿਸੇ ਹੋਰ ਵੀਡੀਓ 'ਤੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਅਤੇ ਚੱਕੀ ਰੱਖੋ ਇੱਦਾਂ ਹੀ ਕੰਮ।